नमस्कार दोस्तों, मैं पवन शर्मा खजूरिया तार कला यूट्यूब चैनल के माध्यम से आज हम आपको ले चले तार ब्लॉक के पीडी ऑफिस में, जहां पे आम आदमी पार्टी के हल्का इंचार्ज अमित सिंह मंटू ने अपने धार ब्लॉक के कई कर्मठ सिपाहियों के साथ और कई कार्यकर्ताओं के साथ और पीडीओ दफ्तर के विभाग के साथ एक बैठक की। आइए इस बंद में देखते हैं एक छोटी सी रिपोर्ट। धन्यवाद। ਅੱਜ ਜਿਹੜੀ ਮੀਟਿੰਗ ਹੈ ਬੀ ਡੀ ਪੀ ਓ ਦਫ਼ਤਰ ਧਾਰ ਕਲਾਂ ਦੇ ਵਿੱਚ ਈ ਡੀ ਏ 'ਚ ਰੱਖੀ ਹੈ। ਇਹਦੇ ਵਿੱਚ ਬੀ ਡੀ ਪੀ ਓ ਸਾਹਿਬ, ਜਿਹੜੇ ਵੀ ਬੀ ਡੀ ਪੀ ਓ ਦਫ਼ਤਰ ਦੇ ਇੰਪਲਾਈ ਸੈਕਟਰੀ, ਮਨਰੇਗਾ ਦੇ ਪੀ ਆਰ ਐੱਸ, ਇਹ ਸਾਰਿਆਂ ਨੂੰ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਕੋਈ ਹੋਣ ਵਾਲੇ ਕੰਮ ਹੈ, ਜਿਹੜੇ ਵੀ ਬਿਲਕੁਲ ਜ਼ਰੂਰੀ ਕੰਮ ਹੈ, ਕੋਈ ਸ਼ਮਸ਼ਾਨ ਘਾਟ ਹੈ, ਕੋਈ ਗਲੀ ਦਾ ਮਸਲਾ, ਕੋਈ ਡੰਗੇ ਦਾ ਮਸਲਾ, ਕੋਈ ਪੀਣ ਵਾਲੇ ਪਾਣੀ ਦੀ ਕੋਈ ਸਮੱਸਿਆ, ਕਿਤੇ ਬੋਰ ਕਰਵਾਉਂਦੀ ਹੈ, ਉਹ ਸਾਰਿਆਂ ਨੂੰ ਅਸੀਂ ਆਪਣੇ ਪਿੰਡਾਂ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਬੁਲਾ ਕੇ ਇੱਥੇ ਸੈਕਟਰੀ ਨਾਲ ਮੁਲਾਕਾਤ ਕੀਤੀ ਹੈ, ਔਰ ਜਿਹੜੇ ਵੀ ਕੋਈ ਜ਼ਰੂਰੀ ਕੰਮ ਹੈ ਉਹ ਇਹਨਾਂ ਨੂੰ ਦੱਸਿਆ ਵੀ ਇੱਕ ਹਫ਼ਤੇ ਦੇ ਵਿੱਚ ਵੀ ਜਿਹੜੇ ਸ਼ੁਰੂ ਕੀਤੇ ਜਾਣ। ਔਰ ਮੈਨੂੰ ਆਸ ਹੈ ਵੀ ਇਹ ਡਿਪਾਰਟਮੈਂਟ ਵਾਲੇ ਇਸ ਕੰਮਾਂ ਦੇ ਵਿੱਚ ਅਮਲ ਲਿਆਉਣਗੇ ਔਰ ਜਿਹੜੇ ਕੰਮ ਹੈ ਜਲਦ ਤੋਂ ਜਲਦ ਸ਼ੁਰੂ ਕੀਤੇ ਜਾਣਗੇ। ਬਾਕੀ ਇਸ ਤਰ੍ਹਾਂ ਅਸੀਂ ਹਰ ਇੱਕ ਦਫ਼ਤਰ ਦੇ ਵਿੱਚ ਜਾ ਕੇ ਬਿਲਕੁਲ ਆਪਣੀ ਨਿਗਾਹ ਹੇਠ ਜਿਹੜੇ ਕੰਮ ਕਰਵਾਉਣੇ ਆ, ਕਿਉਂਕਿ ਧਾਰ ਬਲਾਕ ਦੇ ਵਿੱਚ ਕਾਫ਼ੀ ਕੋਈ ਕੰਮ ਰਹਿੰਦੇ ਆ, ਹੋ ਸਕਦਾ ਵੀ ਪਿਛਲੀਆਂ ਸਰਕਾਰਾਂ ਨੇ ਇਗਨੋਰ ਕੀਤਾ ਹੋਏ, ਧਿਆਨ ਨਹੀਂ ਦਿੱਤਾ, ਲੇਕਿਨ ਹੁਣ ਅਸੀਂ ਪਿੰਡਾਂ ਦੇ ਲੋਕਾਂ ਨੂੰ ਨਾਲ ਲੈਂਦੇ ਹੋਏ ਜੋ ਦੱਸਣਗੇ ਜੋ ਉਹਨਾਂ ਨੂੰ ਜ਼ਰੂਰੀ ਕੰਮ ਹੈ ਪਿੰਡਾਂ ਦੇ ਵਿੱਚ, ਉਹ ਸਾਰੇ ਕੰਮ ਧਿਆਨ ਵਿੱਚ ਲਿਆਉਂਦੇ ਹੋਏ ਅਸੀਂ ਹਰ ਇੱਕ ਡਿਪਾਰਟਮੈਂਟ ਦੇ ਕੋਲ ਕੰਮ ਕਰਾਵਾਂਗੇ। ਔਰ ਆਸ ਕਰਦੇ ਹਾਂ ਵੀ ਸਾਰੇ ਜਿਹੜੇ ਇੰਪਲੋਈ ਹੈ ਹਰ ਇੱਕ ਡਿਪਾਰਟਮੈਂਟ ਦੇ ਉਹ ਸਾਡੇ ਨਾਲ ਕੋਪਰੇਟ ਕਰਨਗੇ, ਸਾਡੇ ਨੁਮਾਇੰਦੇ ਨਾਲ ਕੋਪਰੇਟ ਕਰਨਗੇ, ਔਰ ਬੜੀ ਜਲਦੀ ਜਿਹੜੇ ਪਿੰਡਾਂ ਦੇ ਜਿਹੜੇ ਕੰਮ ਹੈ ਪੂਰੇ ਕੀਤੇ ਜਾਣਗੇ। ਸੋ ਇਹੀ ਆਉਣ ਦਾ ਇੱਥੇ ਮਕਸਦ ਸੀ। ਔਰ ਅਗਲੇ ਹਫ਼ਤੇ ਅਸੀਂ ਫਿਰ ਆ ਕੇ ਜਿਹੜੇ ਕੰਮ ਅੱਜ ਦੱਸੇ ਆ ਉਹਦੇ ਬਾਰੇ ਇਹਨਾਂ ਨੂੰ ਪੁੱਛਾਂਗੇ ਕਿ ਕਿਹੜੇ ਕੰਮ ਤੁਸੀਂ ਜਿਹੜੇ ਸ਼ੁਰੂ ਕੀਤੇ ਆ।